ਫਾਜ਼ਿਲਕਾ ਦੇ ਸਰਹੱਦੀ ਇਲਾਕੇ 'ਚ ਸਤਲੁਜ ਦਾ ਪਾਣੀ ਭਰਨਾ ਸ਼ੁਰੂ ਹੋ ਗਿਆ ਹੈ। ਤਸਵੀਰਾਂ ਫਾਜ਼ਿਲਕਾ ਦੇ ਪਿੰਡਾਂ ਤੇ ਨਾਲ ਲੱਗਦੀਆਂ ਟਾਹਣੀਆਂ ਦੀਆਂ ਨੇ, ਜਿੱਥੇ ਖੇਤਾਂ 'ਚ ਕਈ ਫੁੱਟ ਪਾਣੀ ਭਰ ਚੁੱਕਾ ਹੈ। ਸਤਲੁਜ ਦਾ ਪਾਣੀ ਲਗਾਤਾਰ ਪਿੰਡਾਂ ਵੱਲ ਵਧ ਰਿਹਾ ਹੈ। ਪਿੰਡਾਂ ਦੀਆਂ ਫਿਰਨੀਆਂ ਤੋਂ ਲੈ ਕੇ ਟਾਹਣੀਆਂ ਦੇ ਰਾਹ ਪਾਣੀ ਨਾਲ ਭਰ ਗਏ ਨੇ। ਪਿੰਡ ਵਾਸੀਆਂ ਮੁਤਾਬਿਕ ਲੋਕਾਂ ਨੇ ਘਰਾਂ ਦਾ ਜ਼ਰੂਰੀ ਸਮਾਨ ਸੰਭਾਲਣਾ ਸ਼ੁਰੂ ਕਰ ਦਿੱਤਾ ਹੈ। ਹਰੀਗਾ ਤੋਂ ਉਥੋਂ ਪਾਣੀ मतलब ਸਾਨੂੰ ਦੱਸ ਰਹੇ ਨੂੰ ਵੀ ਪਾਣੀ ਘਟਿਆ ਹੈ। ਕੱਲ ਦਾ मतलब घटा है तो इतने वधी जाता फाजिलका के इलाके थले अठाड़े पानी वधी जाता झोना चाचे भी बढ़ी जाता पानी वधी जाता पता नहीं पानी किहड़े पासों मतलब पाई जाता कौन किदू आ रही है इलाका ही आप 15-20 पिंड है अपने जी फाट है सेमनाली तो पार है उत्थे पानी वधी जाता है वधन की पूरी संभावना है। खेत मतलब कई तो खेत 20-25-30 किला इतने मतलब झोना दिखता ही नहीं है तुहाडे सामने है ते झोने मतलब डुब्बी जाते ने मतलब 2000 किला मतलब डुब्बिया है। घर हैं 6-7 घर हैं ਜਿਹੜੇ ਟਾਹਣੀਆਂ ਦੇ ਵਿੱਚ ਬੈਠੇ ਨੇ। तुझी बार्डर तो लैके तो तेजे रेले तक 2000 किला बनता है। अच्छा ਤੇ ਕਿੰਨੀਆਂ ਕੁ ਢਾਣੀਆਂ ਤੇ ਘਰ ਆਏ ਹੈਗੇ ਨੇ ਜਿਹੜੇ ਚਪੇਟ ਚ ਆ ਗਏ ਨੇ? घर एक 8-10 घर है ਕਿਹੜੇ ਪਾਣੀ ਦੇ ਚਪੇਟ ਵਿੱਚ ਆਏ ਖੜਾ ਤੁਹਾਡੇ ਸਾਹਮਣੇ ਆ ਦੇਖ ਲਓ ਉਹਨਾਂ ਚਪੇਟ ਵਿੱਚ ਹੈਗੇ ਬਸ। ਨਹੀਂ ਬੰਦੇ ਉਹਨਾਂ ਦੇ ਆ ਗਏ ਨੇ ਬਾਹਰ? ਹਾਂਜੀ ਉਹਨਾਂ ਦੇ ਬਾਹਰ ਨੇ ਉਂਝ ਵਿੱਚ ਖੜੇ ਆ ਸ਼ਾਮ ਤੱਕ ਵੀ ਚਲੋ ਜਦੋਂ ਬਾਹਰ ਰਾਦਾ ਸਮਾਨ ਸੁਣ ਬਾਹਰ ਕੱਢ ਲਿਆ ਨੇ ਦਾਣੇ ਜਿਹੜੇ ਹੈਗਾ ਨਾ ਤੇ ਉਹਨਾਂ ਕੋਠੇ ਦੇ ਉੱਪਰ ਰੱਖ ਲਿਆ ਬਾਕੀ ਉਹ ਆਪਦੇ ਬਾਹਰ ਹੈ। ਪ੍ਰਸ਼ਾਸਨ ਨੂੰ ਸਹਾਇਤਾ ਕਰ ਰਿਹਾ। ਉਧਰ ਪ੍ਰਸ਼ਾਸਨ ਦੀਆਂ ਟੀਮਾਂ ਪਿੰਡਾਂ ਦੇ ਹਾਲਾਤ ਜਾਣਨ ਲਈ ਪਹੁੰਚ ਰਹੀਆਂ ਨੇ। ਪੰਚਾਇਤੀ ਵਿਭਾਗ ਵੱਲੋਂ ਪਿੰਡ 'ਚ ਅਨਾਉਂਸਮੈਂਟ ਕਰਵਾ ਲੋਕਾਂ ਨੂੰ ਆਗਾਹ ਕਰ ਦਿੱਤਾ ਗਿਆ ਹੈ। ਅਧਿਕਾਰੀਆਂ ਮੁਤਾਬਿਕ ਰਾਤ ਨੂੰ ਪਿੰਡਾਂ 'ਚ ਪਾਣੀ ਹੋਰ ਵੱਧ ਸਕਦਾ ਹੈ। ਜਿਹੜੀ ਲਿੰਕ ਰੋਡ ਜਾਂਦੀ ਹੈ ਢਾਣੀ ਨੂੰ ਉਹਦੇ ਤੇ 2.5 ਤੋਂ 3 ਫੁੱਟ ਤੱਕ ਪਾਣੀ ਹੈ ਚੜਿਆ ਤੇ ਉਸ ਵਿੱਚ ਪਾਣੀ ਫੈਲ ਗਿਆ ਸਾਰਾ। ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ ਜੀ। ਮਤਲਬ ਇਹ ਤਾਂ ਅਸੀਂ ਇਹਨਾਂ ਦੀ ਵੇਟ ਕਰ ਰਹੇ ਹਾਂ ਵੀ ਇਹ ਆਪਦੀ ਤਿਆਰੀ ਬਣਨ ਸਮਾਨ ਨਾ ਬਣਨ ਤੇ ਇਹਨਾਂ ਵਾਸਤੇ ਜਿਹੜਾ ਕੈਂਪ ਹਸਪਤਾਲਾਂ ਤਿਆਰ ਹੈ। ਅਨਾਉਂਸਮੈਂਟ ਸਾਡੇ ਪੰਚਾਇਤੀ ਰਾਜ ਮਹਿਕਮੇ ਵੱਲੋਂ ਡਿਪਾਰਟਮੈਂਟ ਵੱਲੋਂ ਹੁੰਦੀ ਹੈ ਵੀਡੀਓ ਦਫ਼ਤਰ ਵੱਲੋਂ ਅਨਾਉਂਸਮੈਂਟ ਸਾਰਿਆਂ ਨੂੰ ਹੈ ਵੀ ਤੁਸੀਂ ਆਪਦਾ ਸ਼ਿਫਟ ਹੋ ਜਾਓ। ਕਿੰਨੇ ਕੁ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋਈ ਹੈ? ਅਨਾਉਂਸਮੈਂਟ ਜਿੰਨੇ ਪਿੰਡ ਇਸ ਕੈਚਮੈਂਟ 'ਚ ਪੈਂਦੇ ਜਿੰਨੇ ਵੀ ਕੋਈ ਮਤਲਬ 20-25 ਦੇ ਕਰੀਬ ਜਿਹੜੇ ਪਿੰਡ ਇਸ ਨਾਲ ਮਤਲਬ ਪਾਣੀ ਵਧਣ ਦੇ ਅਸਾਰ ਨੇ? ਪਾਣੀ ਵੱਧ ਵੀ ਸਕਦਾ ਰਾਤ ਤੱਕ ਤੇ ਅੱਗੇ ਦੀ ਪੋਜੀਸ਼ਨ ਤਾਂ ਅੱਗੇ ਡਿਪੈਂਡ ਕਰਦੀ ਹੈ ਵੀ ਪਿੱਛੋਂ ਪਾਣੀ ਉਹ ਰੋਕਦੇ ਆ ਬੰਦ ਕਰਦੇ ਜਾਂ ਹੋਰ ਛੱਡਦੇ। ਇਹ ਸਾਡੇ ਫੀਲਡ ਦੇ ਵਿੱਚ ਹੈ ਜੀ। ਹੁਣ ਵੀ ਅਸੀਂ ਜਾ ਕੇ ਆਏ ਹਾਂ ਢਾਣੀ ਸੱਦਾ ਸਿੰਘ ਮਾਤਮ ਨਗਰ ਆਪਣੇ ਇਧਰ ਤੇਜਾ ਰੇਲਾ ਇੱਥੇ ਸਾਰੇ ਜਾ ਕੇ ਦੇਖ ਕੇ ਆਏ ਵੀ ਪਾਣੀ ਦਾ ਚੜਾਅ ਹੈ ਤਾਂ ਨਹੀਂ ਹੈਗਾ ਜੀ। ਪਰ ਅਜੇ ਜਿਹੜਾ ਪਾਣੀ ਜਿਹੜਾ ਹੈਗਾ ਕੁਝ ਆਪਣੇ ਖੇਤਾਂ 'ਚ ਜ਼ਰੂਰ ਆਇਆ ਹੈਗਾ ਫਸਲਾਂ ਦੇ ਵਿੱਚ ਵੀ ਆਇਆ ਹੈਗਾ ਪਰ ਆਬਾਦੀ ਦੇ ਵਿੱਚ ਅਜੇ ਟੱਚ ਨਹੀਂ ਕੀਤਾ ਜੀ। ਤੇ ਵੈਸੇ ਅਸੀਂ ਰੈੱਡ ਅਲਰਟ ਜਾਰੀ ਕੀਤਾ ਹੈ ਕਿ ਜੇ ਪਾਣੀ ਜ਼ਿਆਦਾ ਆਉਂਦਾ ਹੈਗਾ ਤੇ ਪਬਲਿਕ ਨੂੰ ਬੇਨਤੀ ਕੀਤੀ ਹੋਈ ਹੈ ਕਿ ਆਪਦਾ ਜ਼ਰੂਰੀ ਸਮਾਨ ਬੰਨ੍ਹ ਕੇ ਰੱਖਣ ਤੇ ਜੇ ਆਪਾਂ ਨੂੰ ਕੱਢਣ ਦੀ ਲੋੜ ਪਈ ਪਿੰਡ ਖਾਲੀ ਕਰਨ ਦੀ ਲੋੜ ਪਈ ਉਦੋਂ ਅਸੀਂ ਤੁਹਾਨੂੰ ਦੱਸਾਂਗੇ। ਹੁਣ ਤਕਰੀਬਨ ਸਾਡੇ ਜਿਹੜਾ ਹੈਗਾ 2000 ਏਕੜ ਦੇ ਵਿੱਚ ਪਾਣੀ ਤਾਂ ਹੈਗਾ ਹੀ ਹੈਗਾ। ਜਿਹੜੀ ਫਾਟਾਂ ਦੇ ਵਿੱਚ ਝੋਨਾ ਬੀਜਿਆ ਹੋਇਆ ਉੱਥੇ ਤਾਂ ਜ਼ਰੂਰ ਹੈਗਾ। ਹਾਲਾਂਕਿ ਪ੍ਰਸ਼ਾਸਨ ਵੱਲੋਂ ਹੜ੍ਹ ਦੀ ਸਥਿਤੀ ਨਾਲ ਨਿਪਟਣ ਲਈ ਪੂਰੇ ਪ੍ਰਬੰਧ ਹੋਣ ਦੀ ਗੱਲ ਕਹੀ ਜਾ ਰਹੀ ਹੈ, ਪਰ ਲਗਾਤਾਰ ਵੱਧ ਰਹੇ ਪਾਣੀ ਨੂੰ ਵੇਖ ਕੇ ਲੋਕਾਂ 'ਚ ਡਰ ਦਾ ਮਾਹੌਲ ਹੈ। ਫਾਜ਼ਿਲਕਾ ਤੋਂ ਸੁਨੀਲ ਨਾਗਪਾਲ, ਜਗਬਾਣੀ TV।